कोहली गैस सर्विसेज के मालिक हरविंदर सिंह कोहली की माता मोहिंदर कौर कोहली, जो कि अपनी संसारिक यात्रा पूर्ण कर गुरु चरणों में जा विराजी हैं, उनकी आत्मिक शांति हेतु कीर्तन एवं अंतिम अरदास गुरुद्वारा दुख निवारण साहिब जीटीबी नगर जालंधर में की गई। इस मौके पर रागी जत्थों ने वैराग में कीर्तन कर स्वर्गीय मोहिंदर कौर कोहली की आत्मिक शांति हेतु अरदास की। इस मौके पर रिटायर्ड जज एच एस मदान, जज संजीव बेरी, एडिशनल सेशन जज अशोक कपूर, विधायक बाबा हेनरी, पूर्व विधायक राजेंद्र बेरी, पूर्व विधायक मनोरंजन कालिया, पूर्व CPS KD भंडारी, चरणजीत सिंह चन्नी, अमरजीत सिंह अमरी, डॉक्टर जसलीन सेठी, डॉक्टर सुनील कुमार, परमिंदर सिंह सहित पारिवारिक सदस्यों में बेटा हरविंदर सिंह कोहली, सतनाम कौर, दविंदर सिंह कोहली, दमनप्रीत कौर, SPS साहनी, हरजीत कौर, वरिंदर सिंह साहनी, बलविंदर कौर, भवन पुनीत सिंह, करणवीर सिंह कोहली, करमनवीर सिंह कोहली, तननवीर सिंह साहनी, जसनीव साहनी, ईशु पुनीत सिंह कोहली सहित राजनीतिक, धार्मिक तथा सामाजिक वर्ग से जुड़े लोगों ने पहुंचकर स्वर्गीय मोहिंदर कौर कोहली को भावभीनी श्रद्धांजलि भेंट की। ਜਿਸ ਵਿੱਚ ਕਿ ਭਾਰਤ ਦੇ ਪ੍ਰਸਿੱਧ ਕੀਰਤਨੀ ਹੈ ਭਾਈ ਸਾਹਿਬ ਭਾਈ ਰਵਿੰਦਰ ਸਿੰਘ ਜੀ ਹਜੂਰੀ ਰਾਗੀ ਦਰਬਾਰ ਸਾਹਿਬ, ਜਿਨ੍ਹਾਂ 'ਤੇ ਵਾਹਿਗੁਰੂ ਦੀ ਅਪਾਰ ਕਿਰਪਾ ਹੈ। ਆਪ ਜਪੋ, ਅਵਰਾ ਨਾਮ ਜਪਾਓ, ਜੋ ਕਿ ਗੁਰੂ ਘਰ ਦਾ ਸੰਗਤਾਂ ਨੂੰ ਜੋੜ ਰਹੇ ਹਨ। ਉਸ ਦੇ ਉਪਰੰਤ ਭਾਈ ਸਾਹਿਬ ਭਾਈ ਨਿਸ਼ਾਨ ਸਿੰਘ ਜੀ, ਜੋ ਹਜੂਰੀ ਅਰਦਾਸੀ ਹਨ, ਜੋ ਰੋਜ਼ ਸਵੇਰੇ ਦਰਬਾਰ ਸਾਹਿਬ ਤੋਂ ਸੰਤਾਂ ਲਈ ਅਰਦਾਸ ਕਰਦੇ ਹਨ, ਅੱਜ ਉਹਨਾਂ ਨੇ ਮਾਤਾ ਜੀ ਵਾਸਤੇ ਵੀ ਅਰਦਾਸ ਕੀਤੀ ਹੈ। ਸੱਚੇ ਪਾਤਸ਼ਾਹ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੀ, ਪਿੱਛੇ ਸਾਰੇ ਭਾਣਾ ਪਰਿਵਾਰ ਨੂੰ ਭਾਣਾ ਬਣਨ ਦਾ ਬਲ ਬਖਸ਼ੀ। ਉਸ ਮਾਂ, ਜਿਸ ਮਾਂ ਨੇ ਪੈਦਾ ਕੀਤਾ ਹੋਵੇ, ਜਿਸ ਮਾਂ ਨੇ ਐਸਾ ਸੁੰਦਰ ਖੂਬਸੂਰਤ ਗੁਲਦਸਤਾ ਸਜਾਇਆ ਹੋਵੇ ਕਿ ਅੱਜ ਆਸਟ੍ਰੇਲੀਆ ਤੋਂ ਲੈ ਕੇ ਭਾਰਤ ਤੱਕ ਉਹਨਾਂ ਦੇ ਜਿਹੜੇ ਬੱਚੇ ਆ ਫੁਲਵਾੜੀ ਫੁੱਲਾਂ ਵਾਂਗ ਮਹਿਕ ਰਹੀ ਆ, ਚਹਿਕ ਰਹੀ ਆ, ਟਹਿਕ ਰਹੀ ਆ। ਇਹ ਕੋਹਲੀ ਪਰਿਵਾਰ ਸਾਡੇ ਸਮਾਜ ਦਾ, ਸਾਡੇ ਜਲੰਧਰ ਦਾ ਇੱਕ ਐਸੈਟ ਹੈ। ਸਿਰਫ ਐਸੈਟ, ਬੈਂਕ, ਗੱਡੀਆਂ, ਘੜੀਆਂ, ਪੈਸਾ, ਧਨ ਦੌਲਤ, ਬਿਲਡਿੰਗਾਂ ਐਸੈਟ ਨਹੀਂ ਹੁੰਦੀਆਂ। ਐਸੈਟ ਉਹ ਚੰਗੇ ਲੋਕ ਆ ਜਿਹੜੇ ਸਮਾਜ ਵਿੱਚ ਦੁੱਖ ਦਰਦ ਨਾਲ ਜਿਉਂਦੇ ਆ। ਜਿਵੇਂ ਭਾਈ ਸਾਹਿਬ ਨੇ ਕਿਹਾ ਕਿ ਸਰਦਾਰ ਦਵਿੰਦਰ ਸਿੰਘ ਕੋਹਲੀ ਸਾਹਿਬ ਹਮੇਸ਼ਾ ਹੀ ਕਿਸੇ ਵੀ ਸਿੰਘ ਸਭਾ ਗੁਰਦੁਆਰਾ ਸਾਹਿਬ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਹਾਕ ਉਹਨਾਂ ਨੂੰ ਪਵੇ ਤਾਂ ਉਹ ਸਭ ਤੋਂ ਮੂਹਰੇ ਜਾ ਖੜਦੇ ਆ। ਮੌਤ ਹੀ ਜਦੋਂ ਜੀਵ ਮਾਤਾ ਦੇ ਗਰਭ 'ਚ ਹੁੰਦਾ ਹੈ, ਪੰਜ ਚੀਜ਼ਾਂ ਨਿਸ਼ਚਿਤ ਹੋ ਜਾਂਦੀਆਂ ਨੇ, ਏਜ, ਅਰਨਿੰਗ, ਐਜੂਕੇਸ਼ਨ, ਪ੍ਰੋਫੈਸ਼ਨ ਐਂਡ ਡੈਥ।
ਯਾਨੀ ਨਾ ਤਾਂ ਜਨਮ ਇਨਸਾਨ ਦੇ ਹੱਥ 'ਚ, ਨਾ ਮੌਤ ਇਨਸਾਨ ਦੇ ਹੱਥ 'ਚ। ਧਰਤੀ 'ਤੇ ਆ ਕੇ ਕਿਹੋ ਜਿਹੇ ਕਰਮ ਕਰ ਜਾਂਦਾ ਹੈ, ਕਿਹੋ ਜਿਹੀ ਖੁਸ਼ਬੂ ਲਾ ਜਾਂਦਾ। ਇਸ ਦਰਮਿਆਨ ਮਾਤਾ ਮਹਿੰਦਰ ਕੌਰ ਜੀ ਕੋਈ ਨਹੀਂ ਰਹੇ, ਲੇਕਿਨ ਉਹਨਾਂ ਦੇ ਕੀਤੇ ਹੋਏ ਕੰਮਾਂ ਦੀ ਖੁਸ਼ਬੂ ਅੱਜ ਵੀ ਦਿਮਾਗ